ਮੁਲਾਜ਼ਮ ਆ ਬਸ ਉਤਾ ਮਸਲਾ ਉਹਨੇ ਖੜਾ ਕੀਤਾ ਹੋਇਆ ਏ ਓਏ ਸਾ ਨਾ ਮੁਰਾਦ ਹਰਿਆ ਹੋਇਆ ਨਾਜ਼ਮ ਹੈ ਮੈਂ ਉਹਨੂੰ ਪੁੱਛਿਆ ਮਸਲਾ ਕੀ ਹੋਇਆ ਏ ਮੈਂ ਕਿਹਾ ਆਦਾ ਮੈਂ ਜਿੱਤ ਗਿਆ ਤੇ ਮੈਨੂੰ ਆਖਦੇ ਨੇ ਮੈਂ ਹਾਰ ਗਿਆ ਏ ਉਤਾ ਮੈਂ ਨਾਬ ਨਾਜ਼ਮ ਨੂੰ ਪੁੱਛਿਆ ਉਹਨੇ ਮਸਲਾ ਖੜਾ ਕਰ ਲਿਆ ਮੈਂ ਕਿਹਾ ਅਜੀਬ ਗੱਲ ਹੈ ਬਈ ਤੂੰ ਹਰ ਇੱਕ ਦਾ ਮਸਲਾ ਖੜਾ ਕਰੀ ਜਾਣ ਦਈ ਪਰ ਨਹੀਂ ਭੈੜਿਆ ਰੋਲਾ ਬੜਾ ਹੈ ਨਾ ਕੀ ਰੋਲਾ ਬੜਾ ਓ ਇਤਨਾ ਖਤਰਨਾਕ ਸ਼ਹਿਰ ਹੈ ਬੜਾ ਰਸ਼ ਹੈ ਬਈ ਅੱਲਾ ਸ਼ਹਿਰ ਹੈ ਜ਼ਿੰਦਾਨਾ ਜ਼ਿੰਦਾਨੇ ਲਾਹੌਰ ਹੈ ਓ ਭੈੜ ਹੈ ਇੱਥੇ ਤੇ ਬੰਦੇ ਤੇ ਬੰਦਾ ਚੜਿਆ ਹੋਇਆ ਹੈ ਉੱਥੇ ਰਸ਼ ਹੈ ਨਾ ਤੇ ਤਾਦ ਤੇ ਭੈੜ ਹੈ ਤੂੰ ਰਸ਼ ਨੂੰ ਛੱਡ ਇੱਥਾ ਤੇ ਬੱਸ ਦੇ ਉੱਤੇ ਬੱਸ ਚੜੀ ਹੋਈ ਹੈ ਰੋਲਾ ਕਿਹੜਾ ਸ਼ਹਿਰ ਹੈ ਸ਼ਹਿਰ ਆ ਗਈ ਹੈ ਨਾ ਹੁਣ ਹਾਂ ਹੁਣ ਸ਼ਾਦੀ ਵਾਲੀ ਗੱਲ ਪੱਕੀ ਕਰ ਲਈ ਓ ਬਾਰੇ ਮਰਨਾ ਮੁਰਾਦਾ ਮੈਂ ਤਾਂ ਤਿੰਨ ਖਾਮਦ ਹਟਾ ਕੇ ਆਈ ਆਂ ਏ ਕੌਣ ਹੈ ਤੂੰ ਹੈ ਓ ਭੈੜਿਆ ਕੌਣ ਦੀ ਗੱਲ ਨਹੀਂ ਤਿੰਨ ਖਾਮਦਨ ਤਿੰਨ ਸ਼ਾਦੀਆਂ ਕੀਤੀਆਂ ਅੱਛਾ ਤਿੰਨੋਂ ਮਰ ਗਏ ਅੱਛਾ ਆਹੋ ਉਹ ਕਿਵੇਂ ਇੱਕ ਜ਼ਹਿਰ ਖਾ ਕੇ ਮਰ ਗਿਆ ਇੱਕ ਐਕਸੀਡੈਂਟ 'ਚ ਮਰ ਗਿਆ ਇੱਕ ਨੂੰ ਮੈਂ ਡਾਂਗਾ ਮਾਰ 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 ਦਿੱਤਾ ਉਹਨੂੰ ਕਿਉਂ ਮਾਰਿਆ ਉਹ ਮਰਦਾ ਨਹੀਂ ਸੀ ਤੇ ਹੁਣ ਚੌਥਾ ਤੂੰ ਕਲਮਾ ਪੜ ਲੈ ਕੀ ਕਰਨ ਡਈ ਹੈ ਓਏ ਕੀ ਹੈ ਓਏ ਬੜੀ ਤੇਜ਼ ਹੈ ਤੂੰ ਤੇ ਸਾਰਿਆ ਤੇਜ਼ੀ ਦੇ ਪੈਸੇ ਲੈਣੀਆਂ ਹੋਰ ਇੱਥੇ ਨਲਕਾ ਲਾਉਣ ਆਈਆਂ ਤੇ ਭੈੜਿਆ ਤੇਰਾ ਤਾਂ ਨਲਕਾ ਲੱਗ ਨਹੀਂ ਸਕਦਾ ਤੇਰੀ ਬੋਗੀ ਫੱਟੀ ਹੋਈ ਹੈ ਤੈਨੂੰ ਬੜਾ ਪਤਾ ਹੀ ਤੇਰੀ ਵੀ ਬੋਗੀ ਚੈੱਕ ਕਰਨਾ ਓ ਭੈੜਿਆ ਨੂੰ ਕੁਝ ਨਾ ਕਹਿਨੂੰ ਸੱਤ ਖੂਨ ਮਾਫਨ ਮੁਲਤਾਨੋਂ ਮੇਰੇ ਮਗਰ ਲੱਗਾ ਹੋਇਆ ਹੈ ਮੈਂ ਕਿ ਸੋਹਣਿਆ ਵਿਆਹ ਹੁਣ ਮੇਰੇ ਨਾਲ ਕਰ ਰਹੀ ਮੈਂ ਤਾਂ ਦੱਸਾਂ ਓ ਬੈੜਿਆ ਤੂੰ ਆਪਣੀ ਗੱਲ ਨੂੰ ਛੱਡ ਹਾਂ ਓ ਮੈਨੂੰ ਤਾਂ ਚੰਗੇ ਰਿਸ਼ਤੇ ਆਏ ਕਿੱਥੋਂ ਓ ਮੈਨੂੰ ਤੇ ਅੱਲਾ ਦੀ ਤੇ ਲੂਣੇ ਵਾਲੇ ਦਾ ਰਿਸ਼ਤਾ ਆਇਆ ਸੀ ਲੂਣੇ ਵਾਲੇ ਸਿੰਗਰ ਦਾ ਆਹੋ ਤੇ ਕੀਤਾ ਨਹੀਂ ਮੈਂ ਕਿਹਾ ਕਿਤੇ ਸਾਰੀ ਰਾਤ ਮੈਨੂੰ ਲੂਣ ਹੀ ਨਾ ਲਾਉਂਦਾ ਰਵੇ ਆਹੇ ਤੂੰ ਔਰਤ ਇੱਕ ਤਾਰੇ ਓਏ ਗੱਲ ਨਹੀਂ ਬੈੜਿਆ ਹਾਂ ਫੇਰ ਮੈਨੂੰ ਸਦਰ ਗੁਸ਼ ਦਾ ਵੀ ਰਿਸ਼ਤਾ ਆਇਆ ਸੀਗਾ ਤੇ ਕੀਤਾ ਨਹੀਂ ਹੂੰ ਮੈਂ ਕਿਹਾ ਬਗੈਰ ਅੰਗਰੇਜ਼ ਇਹ ਪਤਾ ਨਹੀਂ ਮੈਨੂੰ ਕਿਹੜੇ ਕੰਮ ਤੇ ਲਾ ਦਵੇ ਨੇ ਤੈਨੂੰ ਕਿਹੜੇ ਕੰਮ ਦਾ ਨਹੀਂ ਪਤਾ ਜਿਹੋ ਜੀਆਂ ਤੂੰ ਗੱਲਾਂ ਕਰਨੀ ਤੇ ਭੈੜਿਆ ਮੈਨੂੰ ਪਤਾ ਕਿਵੇਂ ਨਾ ਹੋਵੇ ਤੇਰੀ ਮਾਂ ਦੀ ਸ਼ਗਿਰਦ ਨਹੀਂ ਓਏ ਸਵਾਰਾ ਆਏ ਕੰਨਾਂ ਨੂੰ ਫਸਵਾਤਾ ਜੇ ਓ ਭੈੜਿਆ ਸ਼ਹਿਜ਼ਾਦਾ ਭੈੜਿਆ ਭੈੜਿਆ ਓ ਮੈਂ ਤਾਂ ਮਰ ਗਈ ਨਾ ਸ਼ੁਰੂ ਤੋਂ ਮੇਰਾ ਸ਼ੌਕ ਸੀ ਮੈਂ ਤੇਰੇ ਨਾਲ ਕੰਮ ਕਰਾਂ ਅੱਛਾ ਤੇ ਭੈੜਿਆ ਹੁਣ ਮੈਂ ਆ ਗਈ ਆ ਮੇਰੇ ਨਾਲ ਕੰਮ ਕਰ ਚਲਾ ਅੰਦਰ ਕੱਪੜੇ ਧੋਈ ਆ ਜਾ ਓਏ ਮੇਰੀ ਗੱਲ ਸੁਣ ਹਾਂ ਓ ਤੂੰ ਇੱਥੇ ਤੁਰਿਆ ਫਿਰਦਾ ਹੈ ਕਿਉਂ ਤੇ ਭੈੜੇ ਮਾਂ ਤੇਰੀ ਮੁਲਤਾਨੀ ਚ ਅਮੀਰ ਹੋ ਗਈ ਏ ਓ ਕਿਵੇਂ ਉਹਦਾ ਲੱਗਾ ਪ੍ਰਾਈਜ਼ ਬਾਂਡ ਅੱਛਾ ਉਹਨੇ ਏਸੀ ਵੀ ਲੈ ਲਿਆ ਫ੍ਰਿਜ ਵੀ ਲੈ ਲਿਆ ਤੇ ਪਾਣੀ ਕੱਢਣ ਵਾਲਾ ਪੰਪ ਵੀ ਲੈ ਲਿਆ ਅੱਛਾ ਤੇ ਹੁਣ ਉਹ ਪਾਣੀ ਨਹੀਂ ਕੱਢਦਾ ਹਾਂ ਤੇਰੀ ਮਾਂ ਨੂੰ ਮਾਵਾ ਬਹਿਣਾ ਦੀਆਂ ਗਾਰਾਂ ਕੱਢਦਾ ਏ ਇਹ ਕਿਹੜਾ ਮੂੰਹ ਛੋਟ ਪੰਪ ਲੈ ਰਿਹਾ ਸੁਣ ਗਿਆ ਨਾ ਮੈਨੂੰ ਪਤਾ ਚੱਲਿਆ ਲਾਹੌਰ ਵੱਡਾ ਸ਼ਹਿਰ ਹੈ ਆ ਮੈਨੂੰ ਸ਼ਹਿਰ ਵਖਾ ਇੱਥੇ ਮੈਂ ਵੇਖਣਾ ਹੈ ਇੱਥੇ ਕਿਹੜੀ ਚੀਜ਼ ਵੱਡੀ ਏ ਹੈ ਇੱਥੇ ਮੈਂ ਵਹਾਨਾ ਆਤਮ ਆਹ ਫਾਰ ਆਪਣਾ ਸਮਾਨ ਮੈਂ ਕਿਹਾ ਮੇਰੀ ਗੱਲ ਤੇ ਸੁਣ ਲੈ ਇੱਥੇ ਆ ਬੈਠ ਗਿਆ ਕਿਦਾਂ ਤੇ ਆ ਮੈਂ ਤੂੰ ਕੀ ਆਦੀ ਪਈ ਏ ਇੱਥੇ ਆ ਇੱਥੇ ਆ ਮੈਨੂੰ ਅੰਦਰ ਨਾ ਲੈ ਜਾ ਮੈਂ 5 ਮਿੰਟ ਚ ਤੇਰੀ ਮੌਤ ਕਰ ਦੇਣੀ ਹੈ ਗਰਮ ਸ਼ਹਿਰ ਚ ਆਈਆਂ ਚਲੋ ਮੈਂ ਵੀ ਕੱਤੇ ਸ਼ਹਿਰ ਚ ਹੀ ਆਇਆ ਚੱਲ ਆ ਦੇ ਜਲਦੀ ਆ